भोला शोला चैनल को सब्सक्राइब करें और बेल आइकन को दबाएं नए वीडियो की नोटिफिकेशन सबसे पहले देखने के लिए। अपने फेवरेट सोशल मीडिया नेटवर्क साइट्स पर भोला शोला चैनल को लाइक, शेयर, सब्सक्राइब और फॉलो करें। अपने दोस्तों, पड़ोसियों, पेट लवर्स के साथ हमारे वीडियोस और चैनल संबंधित जानकारी को साझा करें। हाय फ्रेंड्स, ये है ग्रेहाउंड ब्रीड्स। आज हम इसके नाखून काटने आए हैं और ये आप जानते हैं इस ब्रीड को, ऑलवेज एक्टिव। और दिखाते हैं आपको इसके नाखून कैसे काटे जा सकते हैं। ये इस तरह का कटर यूज़ किया जाता है, ये लॉक होता है, रिमूव, एंड इसके पीछे ये जो लगा होता है वो स्टॉपर होता है ताकि डॉग आप ज़्यादा ना काटो। ऑटोमेटिक ही ये सेट करोगे, वहाँ आकर रुक जाएगा नाखून इसका। ओके, चलो जी। अगे नया काम नहीं करना होता, थोड़ा डॉग सियाना भी हो जाता होना होंगे भाजी, वही फर्क पैंता है। पर ਜਿੰਨੇ ਵੀ ਆਪਾਂ ਛੋਟੇ ਕਰ ਸਕਦੇ ਕਰ ਦੇਣੇ ਆ, ਇਹ ਜ਼ਿਆਦਾ ਵੱਡੇ ਆ ਕਈਆਂ ਦੇ ਕੱਚੀ ਜਿਹੇ। ਇਹ ਚਾਹੁੰਦਾ ਕਿ ਇੱਕ ਵਾਰੀ ਅੱਜ ਕੱਟ ਦੇਵਾਂ। ਹਾਂ, ਇੱਕ ਵਾਰ ਫਿਰ ਕੱਟ ਲਾਂਗੇ ਨਾ, ਫਿਰ ਕਿਉਂਕਿ ਨਾ ਜਿੱਦਾਂ ਘੱਸ ਕੇ ਨਾ ਜੇ ਬਲੱਡ ਹੁੰਦਾ ਭਾਜੀ, ਥੋੜ੍ਹੇ ਘੱਸ ਕੇ ਹੋਰ ਤੁਹਾਨੂੰ ਚਟੇਟ ਦੇ ਸਾਨੂੰ ਲੱਪਣਗੇ, ਹੋਰ ਕਰ ਦੂੰਗਾ ਆਪਣੇ ਰੇਸ ਟਰੈਕ ਕਦੋਂ ਆ। ਬਸ ਹੁਣ ਸ਼ੁਰੂ ਹੋਇਆ ਪ੍ਰੈਕਟਿਸ ਚੱਲਦੀ ਹੋਣੀ ਸੀ, ਰੋਜ਼ 2-3 ਕਿਲੋਮੀਟਰ ਜਾਣ, 2-3 ਕਿਲੋਮੀਟਰ ਆਉਣ ਮੋਟਰਸਾਈਕਲ 'ਤੇ ਫੇਰਦੇ ਨੇ। ਹਾਲੇ ਖੇਤ ਖਾਲੀ ਹੈਗੇ, ਆਲੂ ਵਾਲੇ ਖੇਤ 'ਚ ਛੱਡ ਦੇ ਆਪੇ ਜ਼ੋਰ ਲਾ ਦਿੰਦਾ। चलो जी नेक्स्ट। तेनू हो गया काम ही नहीं, ਜਿਹਦੇ ਨਾ ਜਿਹੜੇ ਕੱਚੀ ਜਗ੍ਹਾ 'ਤੇ ਬੰਨੇ ਹੁੰਦੇ ਕੁੱਤੇ ਉਹ ਪੱਟੀ ਜਾਂਦੇ ਮਿੱਟੀ, ਉਹਨਾਂ ਦੇ ਨਾ ਵੈਸੇ ਹੀ ਅਤੇ ਇੱਕ ਜਿੱਦਾਂ ਹੁਣ ਏਡੇ ਏਡੇ ਵੱਡੇ ਨਾ ਹੁੰਦੇ, ਜਿਹੜੇ ਨਾ ਦਿਹਾੜਾਂ ਦੇ ਆਪਾਂ ਲੈ ਕੇ ਵੀ ਜਾਂਦੇ ਹਾਂ, ਜਿਹੜੇ ਏਡੇ ਏਡੇ ਨਾ ਪੋਤੇ ਨਹੀਂ ਸਾਰੇ ਚੰਗੇ ਲੱਗਦੇ, ਕਿਉਂਕਿ ਅੱਜ ਜਿੱਦਾਂ ਅੱਗੇ ਹੁੰਦੇ ਸੀ ਹੋਰ ਸਾਧ ਸ਼ਿਕਾਰੀ, ਮਤਲਬ ਦੇਸੀ ਟਾਈਪ ਕਹਿ ਲਓ, ਹੁਣ ਸਾਰੇ ਉੱਪਰ ਵਾਲਾ ਉਹ ਮੈਂ ਪਹਿਲਾਂ ਹੀ ਕਰਤਾ ਡਰਾਮਾ। ਇਹਦੇ ਐਤਕੀ ਜ਼ਖਮ ਹੋ ਗਿਆ, 15 ਦਿਨ ਜ਼ਖਮ ਨੇ ਬਹੁਤ ਅੰਗੀ ਤਾਰ ਪੱਟ ਦਿੱਤਾ, ਪਿਛਲੇ ਪਾਸੇ ਅੰਦਰੋਂ ਅੰਦਰ ਹੀ ਭਰ ਗਿਆ, ਅੰਦਰ ਵੱਜਿਆ ਹੋਇਆ ਸੀਗਾ। ਇਹ ਤਾਂ ਇੱਦਾਂ ਜਿੱਦਾਂ ਭੂਟਣਾ ਨਹੀਂ ਪਾੜਦਾ, ਇੱਦਾਂ ਪਾਟਾ ਜ਼ਖਮ 'ਚੋਂ ਗੰਦ, ਕਿੰਨਾ ਇੰਨਾ ਕੀੜੇ ਪੈ ਗਏ ਵਿੱਚ ਭਾਜੀ, ਇਹ ਨਾ ਗਰਮੀਆਂ ਦੇ ਵਿੱਚ ਤਾਂ ਬਹੁਤ ਅਤੇ ਨਹੀਂ ਇਹ ਤਾਂ ਹੁਣ ਹੋਇਆ ਨਾ, ਫਿਉਣ ਜ਼ਖਮ ਮਸੀ ਸਹੀ, ਮੇਰੇ ਕੋਲ ਹੋਮਿਓਪੈਥਿਕ ਦੀ ਦਵਾਈ ਸੀ ਉਹ ਪਾਈ, ਉਹਨੇ 5-6 ਦਿਨਾਂ ਦੇ ਵਿੱਚ ਜ਼ਖਮ ਤਾਂ ਲਿਆ। ਤੋਂ ਦਵਾਈ ਗੋਲੀਆਂ ਆਉਂਦੀਆਂ ਮਿੱਟਾਂ ਦੀ, ਉਹ ਲੈ ਗਏ ਉਹ ਪਾਤੀ ਦੇ ਉੱਪਰ ਛਿਕਲੀ ਇਸੇ ਕਰਕੇ ਉੱਥੇ ਵੀ ਹੁਣ ਜਦੋਂ ਦੌੜਾ ਦੇ ਚਾਹੀਦਾ ਨਾ, ਆਹ ਵੱਡੀਆਂ ਛਿਕਲੀ ਬਾਹਰੋਂ ਆਈਆਂ ਬਾਹਰ ਦੇ ਕੁੱਤੇ ਨੂੰ, ਇਹ ਪਾਈ ਰੱਖਣੀ ਇਹਦੇ, ਇਹ ਫਿਰ ਠੰਡਾ ਰਹਿੰਦਾ, ਮਤਲਬ ਕਹਿੰਦਾ ਦੂਜੇ ਕੁੱਤੇ ਨੂੰ ਘੂਰਦਾ ਘੱਟ ਆ, ਜਿਹੜੇ ਛਿਕਲੀ ਲਾਈ ਆ ਫਿਰ ਇਹ ਆਪਣਾ ਜ਼ੋਰ ਆਪੇ ਲਾਈ ਜਾਣਾ। ਇਸ ਇਹਨਾਂ ਦੁੱਖਾਂ ਦੇ ਹੁਣ ਗੱਡੀ ਦੇ ਮੂਹਰੇ ਬਿਠਾ ਕੇ ਲੈ ਕੇ ਜਾਣਾ, ਨਾ ਮਤ ਜ਼ੋਰ ਨਾ ਲੱਗੇ, ਜ਼ਿਆਦਾ ਲੱਗ ਜਾਣਾ।
ਫਸਾਉਣ ਦੀ ਤਾਂ ਲੋੜ ਨਹੀਂ ਨਹੀਂ ਜ਼ਿਆਦਾ ਲੱਗ ਗਿਆ ਫਿਰ ਘੁਮਾਇਓ ਮਾੜੇ ਬੋਕ ਕਰਾਇਓ ਉੱਤੇ ਕੱਚੀ ਜਗ੍ਹਾ ਘੁਮਾਇਓ ਪਤਾ ਇੱਧਰ ਆ ਹਾਡੀ ਉਹਨਾਂ ਨੂੰ ਖੋਲਦਾ ਵੀ ਮੈਂ ਆਪਣੇ ਦਿਖਾਉਣਾ ਚਾਹੁੰਦਾ ਨਾ ਇੱਦਾਂ ਫਿਰ ਬਾਕੀ ਕੱਟ ਹੋ ਗਿਆ ਦਿਖਾਇਓ ਮਾੜੇ ये देखिए फैन साहब इनके अंदर पाँव के ये जो देख रहे हो ना ये ब्लीड इनके एक्चुअली ब्लड होता है नाखून के अंदर जैसे डॉग हिल रहा हो आप काट रहे हो तो कभी कभी आप बहुत केयर करोगे तो भी ये ज़्यादा कट जाता है लेकिन ये कुछ ही समय के लिए निकलेगा इट्स क्वाइट नॉर्मल जैसे ये वॉक करेगा ये ठीक हो जाएगा ग्रेहाउंड ब्रीडों के नाखून काटना मोस्ट इम्पॉर्टेंट क्योंकि अभी रेसिंग का टाइम है ट्रैकिंग का है ਜਿਹੜੇ ਭਾਈ ਮੋਰ ਲਿਆ ਨਾ ਦੋ ਆ ਉਹ ਜ਼ਿਆਦਾ ਉਹ ਕੱਟਣੇ ਆ ਬਾਅਦ ਚ ਅਗਲੀ ਵਾਰ ਹੋਰ ਮੈਂ ਪਰਸੋਂ ਨੂੰ ਫਿਰ ਆ ਜਾਊਂਗਾ ਭਾਜੀ ਸੋਮਵਾਰ ਨੂੰ ਠੀਕ ਹੈ ਸੋਮਵਾਰ ਨੂੰ ਕੋਈ ਨਹੀਂ ਇੱਥੇ ਇਹ ਕਟਰ ਹੈ ਇਹ ਮੋਸਟਲੀ ਯੂਜ਼ ਕੀਤਾ ਜਾਂਦਾ ਹੈ और ग्रेहाउंड का बैठने का तरीका ये होता है बहुत अच्छी ब्रीड है ओके इस साल अच्छा करें